que ven acá. ਯਾਰ ਬਾਈ ਜਾ ਲੈਂਦੇ ਆ, ਠੰਡ ਬਹੁਤ ਆ ਯਾਰ। ਉਹ ਠੰਡ ਤਾਂ ਮੈਨੂੰ ਵੀ ਲੱਗਦੀ ਆ, ਤੈਨੂੰ ਕਦੇ ਨੂੰ ਲੱਗਦੀ ਆ ਠੰਡ? ਉਹ ਬਾਬੇ ਗੱਲ ਸੁਣੋ ਯਾਰ, ਲੋਹੜੀ ਆ ਗਈ ਆ, ਹੁਣ ਆਪਾਂ ਕੀ ਕਰੀਏ? ਕੋਈ ਪੈਸਾ ਪੂਹਾ ਹੈ ਨੀ, ਕਿ ਪਤੰਗ ਪਤੰਗ ਕਿਵੇਂ ਲੈ ਕੇ ਆਵਾਂਗੇ ਆਪਾਂ? ਗੱਲ ਸੁਣੋ, ਆਪਾਂ ਪਤਾ ਕਿੰਨੇ ਅਮੀਰ ਆ, ਆਪਾਂ ਖੜੇ ਪੈਰ 2 ਰੁਪਏ ਦੀ ਪਰੀ ਖਰੀਦ ਸਕਦੇ। ਕੀ ਗੱਲਾਂ ਕਰਦਾ ਵੀ ਬਾਈ, ਸਹੀ ਗੱਲ ਆ, ਕੋਈ ਵੀ ਪੈਸਾ ਹੈ ਨੀਗਾ, ਸਹੀ ਗੱਲ। ਹੁਣ ਕੋਈ ਦੱਸੋ ਕੀ ਚੀਜ਼ ਕਰੀਏ। ਉਹ ਇਦਾਂ ਕਰਦਾ, ਮੇਰੀ ਨਾ ਇੱਕ ਬੰਦਣਾ ਲਿਆ ਆ, ਜਿੱਥੋਂ ਨਾ ਪਤੰਗ ਸਸਤੇ ਮਿਲਣਗੇ ਤੇ ਵਧੀਆ ਮਿਲਣਗੇ, ਚਲੀਏ। ਉਹ ਜਾਣਦਾ ਤਾਂ ਮੈਂ ਵੀ ਇੱਕ ਨੂੰ ਹੈਗਾ, ਉਹ ਛੱਡ ਯਾਰ, ਮੈਂ ਲੈ ਕੇ ਆਣਾ। ਚਲੋ ਫਿਰ, ਚਲੋ ਫਿਰ। ਹੁਣ ਮੇਰੀ ਗੱਲ ਸੁਣ ਲਓ, ਉੱਥੇ ਜਾ ਕੇ ਨਾ ਐ ਨਾ ਲੱਗੇ ਵੀ ਆਪਾਂ ਜਿਵੇਂ ਦੇਸੀ ਜੇ ਬੰਦੇ ਆ, ਗਰੀਬ ਜੇ, ਐ ਲੱਗੇ ਵੀ ਆਪਾਂ ਬਹੁਤ ਤਗੜੇ ਬੰਦੇ ਆ। ਤੈਨੂੰ ਦੱਸਿਆ ਤਾਂ ਕਿੰਨੇ ਵੀਰ ਆਪਾਂ ਖੜੇ ਪੈਰ, ਇੱਕ ਮਿੰਟ, ਆਪਾਂ ਨਾ ਖੜੇ ਪੈਰ 50 ਅਮਰੀਕਾ ਵੱਲ ਵੀ ਪਹੁੰਚਾ ਹੀ ਦਵਾਂਗੇ, ਪ੍ਰਿੰਸ ਜਾਰਜ ਤੱਕ ਜਾਣਾ ਚਾਹੀਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੰਨਾ ਸੋਹਣਾ ਮੁੰਡਾ ਨਾ, ਦੇਖ ਟੋਪੀ ਕਿੰਨੀ ਸੋਹਣੀ ਲੱਗ ਰਹੀ ਆ ਮੁੰਡਾ ਆਪਣਾ। ਹਾਂ, ਮੇਰੀ ਗੱਲ ਸੁਣੋ ਵੀਰੇ, ਕੋਈ ਨਾ ਸਭ ਨਾਲੋਂ ਤਗੜਾ ਗੁੱਡਾ ਗੱਡਾ ਦਿਖਾ, ਸਭ ਤੋਂ ਮਹਿੰਗਾ ਪਤੰਗ ਯੂਨੀਵਰਸਿਟੀ ਨਾ, ਬਾਰੇ ਰਿਚ ਪਰਸਨ। ਹਾਂ, ਕਿੰਨੇ ਦਾ ਵੈਸੇ? 300 ਰੁਪਏ। ਇਹ ਤਾਂ ਫਿਰ ਦੋਰਾ ਪੋਣ ਵਾਲੀ ਗੱਲ ਹੋਈ ਨਾ, ਨਹੀਂ ਚਾਹੀਦਾ ਉਹ ਕੋਈ, ਮਤਲਬ ਉਹ ਜਾਂ ਦਿਖਾਓ ਨਾ ਵੀ ਕਿੰਨੇ ਕਿੰਨੇ ਦੇ ਪਤੰਗ ਆਏ, ਦੱਸੋ ਸਾਨੂੰ, ਦੇਖ ਕੇ ਦਿਖਾਓ ਨਾ। ਇਸ ਤੋਂ ਕੋਈ ਮਹਿੰਗਾ ਹੋਵੇ ਥੋੜਾ ਜਿਹਾ, 300 ਰੁਪਏ ਦਾ, ਤੇ ਸਾਡੀ ਸ਼ਕਲ ਦੇ ਕੋਈ ਡਿਸਕਾਊਂਟ ਦਿਓ, ਇੰਨੇ ਸੋਹਣੇ ਸੁਨੱਖੇ ਮੁੰਡੇ ਆ ਅਸੀਂ। ਜਹਾ ਜਾ ਤੇਰਾ ਮੂੰਹ, ਤੇਰੇ ਤਾਂ ਚਪੇੜ ਬੰਦੀ ਆ। ਕੀ? ਚਲ ਕੋਈ ਚਪੇੜ ਬੰਦੀ ਆ, ਚਪੇੜ। ਕਿੰਨੇ ਦਾ ਲਵਾ ਹੋਰ ਪਤੰਗ? 300 ਰੁਪਏ ਦਾ। ਤੇ ਕੋਈ ਪੰਜਾ ਪੁੰਜਾ ਵਾਲਾ ਦਿਖਾਓ ਨਾ, ਕੋਈ ਸਸਤਾ ਪੰਜਾ ਵਾਲਾ। ਦੇਖੋ ਕਿੱਦਾਂ ਕਰੋ ਜੀ, ਆ ਕੋਈ ਪਰੀ ਦਿਖਾ ਦਿਓ, 2 ਰੁਪਏ ਵਾਲੀ, 2 ਰੁਪਏ ਵਾਲੀ ਪਰੀ, ਆ 2 ਰੁਪਏ ਦੀ ਪਾਰਟੀ ਪਰੀ ਮਿਲ ਜੂਗੀ। ਓਏ ਆਪਾਂ ਫਿਰ ਲੋਟੀ ਨਾ ਲਈਏ ਯਾਰ, ਜਾ ਕੇ ਵੇਲੇ ਹੀ ਆ, ਉਹ ਲੋਟ ਲੈਣੇ ਆਪਾਂ ਜਾ ਕੇ। ਬਾਈ ਨਹੀਂ ਯਾਰ, ਬਹੁਤ ਟਾਈਮ ਕੋਟ ਰਿਹਾ ਆਪਾਂ, ਡੋਰ ਲੈਣੇ ਨੇ ਪਟਵਾ। ਹਾਂ ਬਾਈ, ਡਿਸਕਾਊਂਟ ਕਰ ਦੇ, ਮੈਂ ਲੈ ਕੇ ਭੱਜ ਜੂਗਾ। ਸਭ ਨਾਲੋਂ ਮਹਿੰਗੀ ਡੋਰ ਦਿਖਾ ਯਾਰ ਸਾਨੂੰ, ਤਾਂ ਸਭ ਨਾਲੋਂ ਮਹਿੰਗੀ। ਆ ਚੱਕੋ, 800 ਰੁਪਏ ਦੀ ਪੂਰੀ ਸਰਾ। ਗੁੱਛੀ ਨਹੀਂ ਵਧੀਆ ਸੀਗੀ ਯਾਰ? ਗੁੱਛੀ ਦਰੋ, ਗੁੱਛੀ ਜ਼ਿਆਦਾ ਵਧੀਆ ਵੀਰੇ। ਮੈਂ ਕਹਿੰਦਾ ਛੱਡ ਯਾਰ, ਆਪਾਂ ਲੁੱਟ ਲਾਂਗੇ। ਹਾਂ ਲੁੱਟ ਹੀ ਲਵਾਂਗੇ ਯਾਰ, ਦੇਖੀ ਪੈਂਦੀਆਂ ਬੱਕੀ ਚ। ਤੀਲ ਪਤਲੀ ਆ, ਪੰਜਾਂ ਵਾਲੇ ਗੁੱਡੇ ਤੈਨੂੰ ਸਰੀਆ ਪਾ ਕੇ ਦੇ ਦੇਵੇ ਉਹ। ਹਾਂ ਬਾਲਾ ਹੀ ਭਾਲਦਾ ਇਹ ਤਾਂ। ਕੋਈ ਮਜ਼ਾ ਲੁੱਟਿਆ ਸੀਗਾ, ਦੇ ਦੇ ਮੇਰਾ ਪਤੰਗ। ਜਵਾਕਾਂ ਲੜੀਆਂ ਨਾ ਪਤੰਗਾਂ ਕਰਕੇ।
ਡੋਰ ਤਾਂ ਦੇ ਦੇ ਫਿਰ ਹਾਂ ਤੇ ਪਤੰਗ ਤੇਰਾ ਚੱਕ ਲਾ ਫਿਰ ਯਾਰ ਦੱਲਿਆ ਸਾਡਾ ਨਹੀਂ ਤਾਂ ਕਿਸੇ ਦਾ ਦੇਖੀ ਚੱਲ ਹੁਣ ਦੋ ਕੁ ਮਿੰਟ ਹੁੰਦਾ ਪਤੰਗ ਹੋਰ ਆ ਉਸ ਨੂੰ ਆਪਾਂ ਲਾ ਕੇ ਖੇਤਾਂ 'ਚ ਮਾਰਨਾ ਓਏ ਪਤਾ ਓਏ ਹਾਲਾ ਕੋਠਾ ਦਾ ਟੱਪ ਨਹੀਂ ਰਿਹਾ ਤੇਰਾ ਪਤੰਗ ਪਹਿਲਾਂ ਤਲਾਵਾਂ ਤਾਂ ਪਾ ਲਾ ਆਪਦੀਆਂ ਤਲਾਵਾਂ ਪਾਈਆਂ ਕਿਵੇਂ ਪਾਈ ਦੀਆਂ ਦੇਖੋ ਹੁਣ ਲਾ ਕੇ ਮਾਰਨਾ ਇਹਦਾ ਪਤੰਗ ਜਿਹਾ ਉਹ ਪਤਾ ਓਏ ਲਾ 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 ਕੇ ਮਾਰਿਆ ਬਿੰਗੀ ਬੁੱਥੀ ਦਾ ਕਰਾਲੀ ਓਏ ਮੈਂ ਕਹਿ ਰਿਹਾ ਸੀ ਵੀ ਲਾ ਮਤਲਬ ਲਾ ਲੋਰ ਲਵੇਟ ਮੇਰਾ ਜੀ ਨਹੀਂ ਕਰ ਰਹੀ ਚੜਾਉਣ ਦਾ ਕੀ ਫਾਇਦਾ ਮੈਂ ਨਹੀਂ ਧੁੱਪ 'ਚ ਪਤੰਗ ਚੜਾਈ ਜਾਂਦੇ ਹਨਾ ਫਿਰ 'ਚ ਸਵਾਹ ਪਵਾ ਕੇ ਸਾਹ ਆਉਂਦਾ ਹੈ ਇੱਧਰ ਆ ਯਾਰ ਮਾੜੀ ਨਾ ਉੱਤੋਂ ਰੱਖਣਾ ਬਸ ਸਰ ਦੇ ਗਿਆ ਲਾ ਤੂੰ ਸਰ ਦੇ ਠੀਕ ਆ ਫੜ ਆ ਫੜ ਮੈਨੂੰ ਫੜਾ ਦੇ ਟੀਸੀਆਂ ਤਾਂ ਲੱਗ ਗਿਆ ਤੈਨੂੰ ਨੀ ਦੱਸਣਾ ਇੱਕ ਮਿੰਟ ਲਾਓ ਬੇਚਾ ਸਰਦੇ ਸਰਦੇ ਹੁਣ ਦੇਖੀ ਮੈਨੂੰ ਲਾਣਾ ਤੇ ਬੇਚਾ ਸੋਹ ਲੱਗੇ ਡੋਰੀ ਲਪੇਟ ਸਕਦੇ ਵੱਢਿਆ ਗਿਆ ਰੋਟੀ ਖਾ ਕੇ ਆਉਂਦੇ ਆ ਫੇਰ ਲਾਉਣਾ ਮੈਂ ਚਾਹੁੰਦੇ ਬੋਲੀਏ ਉਹ ਗੰਢ ਫਸ ਗਈ ਸੀ ਤੁਹਾਡੀ ਡੋਰ ਨਹੀਂ ਯਾਰ ਵਧੀਆ ਜ਼ਿਆਦਾ ਮੈਂ ਮੰਗਾ ਕੇ ਦਊਂਗਾ ਹੁਣ ਡੋਰ ਵਧੀਆ ਅੰਮ੍ਰਿਤਸਰ ਤੋਂ ਬਈ ਤੁਹਾਡਾ ਪਤੰਗ ਬਾਲਾ ਸਿਰਾ ਬਾਲਾ ਸਿਰਾ ਪਤੰਗ ਚੱਕੀ ਫਿਰ ਦੋ ਖਿੱਚ ਦੇਖ ਲਾ ਕਿੰਨੇ ਆਏ ਨੇ ਸਾਰੇ ਸਾਰੇ ਪਤੰਗ ਫੜ ਦੇਣੇ ਆ ਤੁਹਾਡੇ ਪਤੰਗ 'ਚ ਮੈਨੂੰ ਕਮੀ ਜਿਹੀ ਲੱਗ ਰਹੀ ਸੀ ਯਾਰ ਬਹੁਤ ਕਮੀ ਸੀਗੀ ਮਤਲਬ ਵਧੀਆ ਨਹੀਂ ਤੁਹਾਡਾ ਪਤੰਗ ਪਤੰਗ ਵਧੀਆ ਲੈ ਕੇ ਆਇਆ ਅਗਲੀ ਵਾਰੀ ਹੈ ਨਾ ਉਹ ਤੁਹਾਡੇ ਤਲਾਵਾਂ ਨਹੀਂ ਵਧੀਆ ਸੀ ਯਾਰ ਅਗਲੀ ਵਾਰੀ ਮੈਂ ਤਲਾਵਾਂ ਪਾਊਂਗਾ ਤੂੰ ਹੀ ਪਾਈਆਂ ਸੀ ਬਾਈ
ਗੁੱਡਾ ਤਾਂ ਵੱਡਾ ਹੈਗਾ, ਤੀਲ ਮਾੜੀ ਸੀ ਗੁੱਡੇ ਦੀ। ਹੁਣ ਤੂੰ ਬਾਂਸ ਫਾੜ ਦਾਂ ਉਹਦੇ ਵਿੱਚ। ਉਹ ਤਾਂ ਵੱਡਾ ਹੈਗਾ, ਤੇਰੇ ਪੈਰਾਂ 'ਚ ਡੋਰ ਅੜ ਗਈ ਸੀ। ਲੈ ਮਿੱਟੀ ਦਾ ਜਾਨਾ। ਉਹ ਖੇਚਲ ਵਾਲੀ ਡੋਰ ਸੀਗੀ ਇਹ ਯਾਰ। ਉਹ ਸਰ ਵਾਲੀ ਡੋਰ ਸੀਗੀ, ਉਹ ਪਹਿਲੀ ਵਾਰੀ ਹਿਸਾਬ ਨਹੀਂ ਨਾ ਪਤਾ ਲੱਗਿਆ। ਦੇਖੀ ਬਾਬੇ ਤਾਂ ਮੈਂ ਮਿੰਟ 'ਤੇ ਵੜ ਦੇਣਾ ਸਾਲੇ ਮੇਰੇ। ਚੱਲ ਯਾਰ, ਉਹਨੇ ਆਪਣਾ ਵੱਧ ਤੋਂ ਖੁਸ਼ ਆ, ਆਪਣੀ ਉਹਨਾਂ 'ਚ ਖੁਸ਼ੀ ਮਿਲ ਗਈ, ਹੈ ਨਾ। ਤੈਨੂੰ ਪਤਾ ਬਾਹਲਾ ਜਜ਼ਬਾਤੀ ਬੰਦਾ ਮੈਂ। ਹੈਲੀਕਾਪਟਰ 'ਚ ਫਸ ਗਿਆ, ਨਹੀਂ ਤਾਂ ਨਹੀਂ ਆਪਣਾ ਵੱਡਾ ਜਾਣਾ ਸੀ। ਹੈਲੀਕਾਪਟਰ ਆ ਗਿਆ ਇਸ ਟਾਈਮ ਇੱਥੇ, ਤਾਂ ਕਰਕੇ ਵੱਡਿਆ ਗਿਆ ਯਾਰ। ਬਾਬੇ ਡੋਰ ਪਤਾ ਕਿੰਨੀ ਪੱਕੀ ਆ, ਸਪਾਈਡਰ ਮੈਨ ਤਾਂ ਜ਼ਿਆਦਾ ਨਹੀਂ ਸੀਗਾ, ਉਹਦੇ ਨਾਲ ਬਣੀ ਹੋਈ ਆ ਇਹ, ਇੰਨੀ ਪੱਕੀ ਡੋਰ ਆ। ਉਹ ਆਇਰਨ ਮੈਨ ਫਸ ਗਿਆ ਸੀਗਾ ਮੇਰੇ ਖਿਆਲ ਡੋਰ, ਤੂੰ ਦੇਖਿਆ ਨਹੀਂ ਗਾ ਉੱਡਦਾ ਗਿਆ ਇੱਧਰ ਨੂੰ, ਦੇਖਿਆ ਨਹੀਂ। ਬਾਬੇ ਵੈਸੇ ਸੋਚਣ ਵਾਲੀ ਗੱਲ ਆ ਨਾ, ਕਿੰਨੇ ਵਿਹਲੇ ਆ ਇਹ, ਜਦੋਂ ਦੇਖੋ ਇੱਥੇ ਹੀ ਬੈਠੇ ਹੁੰਦੇ ਆ ਨਾ ਇਹ। ਪੜ੍ਹਦੇ ਪੁੜਦੇ ਨਹੀਂ ਯਾਰ, ਮੈਂ ਤਾਂ ਆਪ ਹੀ ਗੱਲ ਤੋਂ ਹੈਰਾਨ, ਹਾਲੇ ਪੜ੍ਹਦੇ ਪੁੜਦੇ ਨਹੀਂ ਹੋਣੇ ਯਾਰ ਇਹ। ਦੱਸ ਬਾਬੇ ਜੀ, ਆਹ ਪੇਚਾ ਪਿਆਣਾ, ਆਹ ਪਤੰਗ ਤਾਂ ਸਾਲਾ ਮੈਂ ਹੀ ਲੁੱਟਣਾ। ਮੈਂ ਬਾਬੇ ਦੇਖ ਲਈ, ਸ਼ਰਤ ਲਾ ਜਿੰਦੇ ਦੀ ਮਰਜ਼ੀ, ਲਾ ਸ਼ਰਤ ਕੁੱਟੇ ਕੁੱਟੇ ਜੀ। ਸਤਿਕਾਲ ਦੋਸਤੋ, ਬਹੁਤ ਬਹੁਤ ਧੰਨਵਾਦ ਆਡੀ ਵੀਡੀਓ ਦੇਖਣ ਲਈ। ਤੇ ਆਪਣੇ ਬਹੁਤ ਜਲਦੀ 2 ਲੱਖ ਸਬਸਕ੍ਰਾਈਬਰ ਹੋਣ ਵਾਲੇ ਆ, ਤਾਂ ਪਲੀਜ਼ ਥੱਲੇ ਦਿੱਤੇ ਗਏ ਲਾਲ ਰੰਗ ਦੇ ਬਟਨ ਦਬਾ ਕੇ ਜਾਂ ਫਿਰ ਇੱਥੇ ਗੋਲੀ ਨੂੰ ਦਬਾ ਕੇ ਆਪਣੇ ਚੈਨਲ ਸਬਸਕ੍ਰਾਈਬ ਕਰੋ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਕਮੈਂਟ ਕਰਕੇ ਤੁਸੀਂ ਆਪਣਾ ਫੇਵਰੇਟ ਪਾਰਟ, ਤੇ ਬਸ ਸਬਸਕ੍ਰਾਈਬ ਕਰ। ਬਹੁਤ ਇੰਨਾ ਦੇਖ ਲੈ, ਉਹ ਹੋਰ ਕੱਟ, ਉਹ ਬਹੁਤ ਆ ਭਰਾਵਾ ਦੇਖ ਲੈ। ਉਹ ਯਾਰ ਤੂੰ ਯਾਰ ਸਹੀ ਨਹੀਂ ਕਰ ਰਿਹਾ, ਉਹ ਟੁੱਟਦੇ ਨਹੀਂ ਦੇਖ ਲੈ।